ਇਸੇ ਸਿਲਸਿਲੇ ਦੀ ਧਰਤੀ ਹੈ। ਆ ਜਿਹੜਾ ਮਾਈਕ ਵੀਰ ਪਲੀਜ਼ ਫੜ ਲਿਓ, ਜਿਹੜੇ ਬੱਚੇ ਕੋਲੇ ਆ ਮੇਰੇ ਸਿਰਸਲ ਦੀ ਟੀਮ ਦਾ ਮੈਚ ਇਸ ਸਮੇਂ ਖੇਡ ਮੈਦਾਨ ਵਿੱਚ ਖੇਡਿਆ ਜਾਣਾ। ਆ ਮਾਈਕ ਜਿਹੜੇ ਬੱਚੇ ਕੋਲੇ ਆ ਪਲੀਜ਼ ਫੜ ਲਓ ਵੀਰ, ਕਿਹਦੇ ਕੋਲੇ ਆ? ਲਓ ਇਹ ਖੇਡ ਮੈਦਾਨ ਦੀ ਵੀ ਜਿਹੜਾ ਮੈਚ ਖੇਡਿਆ ਜਾਣਾ, ਇੱਕ ਪਾਸੇ ਸਿਰਸਲ ਦੀ ਧਰਤੀ ਹੈ ਗੁਰਮੁਖ ਸਿਆਂ, ਦੂਜੇ ਪਾਸੇ ਲਓ ਆਪਾਂ ਦੇਖ ਰਹੇ ਉਧਰ ਸੇਠੀ ਦੁਸਾਰ ਦੀ ਵੀ ਧਰਤੀ ਪੁਰਾਣਾ ਤਜਰਬਾ ਹੈ ਜਿਸ ਪਲੇਅਰ ਨੂੰ। ਇਸ ਸਮੇਂ ਖੇਡ ਮੈਦਾਨ ਵੀ ਜਿਹੜੇ ਟੀਮ ਲੈ ਕੇ ਪੁੱਜ ਚੁੱਕੇ ਹੈ, ਉਧਰ ਦਰਸ਼ਕ ਵੀਰਾਂ ਦਾ ਹਜੂਮ ਜਿਹੜਾ ਇਸ ਖੇਡ ਕੱਪ ਦੇ ਨਾਲ ਜੁੜਦਾ ਜਾ ਰਿਹਾ ਹੈ। ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ, ਜਿਹੜੇ ਜਿਹੜੇ ਦਰਸ਼ਕ ਵੀਰ ਕਬੱਡੀ ਨੂੰ ਪਿਆਰ ਕਰਦੇ ਇੱਕ ਵਾਰੀ ਦਿਲੋਂ ਤਾੜੀ ਮਾਰ ਦਿਓ ਜੇ ਖੇਡ ਮੇਲਾ ਚੰਗਾ ਲੱਗਦਾ। ਬਹੁਤ ਬਹੁਤ ਧੰਨਵਾਦ ਜੀ ਰੱਬ ਰੂਪੀ ਸੰਗਤ ਦਾ। ਮੈਂ ਵੀ ਗੁਰਮੁਖ ਸਿਆਂ ਕਰੀ ਪਾਈ ਸਾਂਝ ਫਿਰ ਇਸ ਸਮੇਂ ਇਸ ਚੱਲਦੇ ਫਿਰ ਮੈਚ ਦੀ, ਇੱਕ ਪਾਸੇ ਪ੍ਰਵੀਨ ਪੰਡਿਤ ਬਾਈ ਕੇਵਲ ਸਿੰਘ ਜੀ ਘੋਲੂ ਮਾਜਰੇ ਦੀ ਅਕੈਡਮੀ ਨਹੀਂ ਖੇਡਦਾ ਆਪਾਂ ਦੇਖ ਰਿਹਾ, ਇੰਗਲੈਂਡ ਦੇ ਖੇਡ ਮੈਦਾਨਾਂ ਦੇ ਵਿੱਚ ਖੇਡਿਆ, ਨਾਲ ਹੀ ਰਿਸ਼ੀ ਵਰਗੀ ਜਿਹੜੇ ਖੇਡ ਮੈਦਾਨ ਦੇ ਵਿੱਚ ਪੁੱਜ ਚੁੱਕੇ ਹੈ। ਪਹਿਲੀ ਕਬੱਡੀ ਹਰਿਆਣੇ ਦੀ ਧਰਤੀ ਦਾ ਜਾਤ ਇਸ ਸਮੇਂ ਰਿਸ਼ੀ ਹਰਿਆਣੇ ਵਾਲਾ ਬੰਦਾ ਹੋਇਆ, ਲਓ ਸਿਰਸਲ ਦੀ ਧਰਤੀ ਆਪਾਂ ਦੇਖ ਰਿਹਾ। ਮੈਂ ਵੀ ਗੁਰਮੁਖ ਕਰੀ ਗੱਲ, ਚਾਰ ਜਾਫੀਆਂ ਦੇ ਵਿੱਚੋਂ ਇੱਕ ਪਾਸੇ ਚੰਪਾ ਔਰ ਤਿੰਨ ਜਾਫੀਆਂ ਦੇ ਦੱਸੀ ਕਿਹੜਾ ਨਾਮ ਖੁੱਲੂ, ਲੋ ਦੂਸਰੇ ਵੱਲੋਂ ਦੋ ਨੰਬਰ ਤੇ ਕਹਿੰਦੀ ਮਲੂਕਾ ਇਸ ਲਈ, ਨਾਲ ਲਾਲੀ ਤੇ ਉਹਨਾਂ ਦੇ ਸਾਥੀ, ਇਧਰੋਂ ਹਰਿਆਣੇ ਵਾਲੇ ਰਿਸ਼ੀ ਦੀ ਪਈ ਕਬੱਡੀ ਤੇ ਉਹਨੇ ਚਰਨਜੀਤ ਸਿੰਘ ਚੰਪਾ ਮੇਰੇ ਪੰਜਾਬੀ ਵੀਰੋ, ਜਿਸ ਨਾਲਬਾਨ ਨੇ ਹੋਰ ਜਿਹੜੇ ਦੌਤ ਕੀਤੇ। ਲੋ ਇਧਰ ਵੇਖੋ ਜ਼ੋਰ ਬਸ਼ਰਮ ਹੈ, ਜ਼ੋਰ ਬਸ਼ਰਮ ਹੈ, ਹਰਿਆਣੇ ਵਾਲਾ ਘਨੌਰ ਵਾਲੇ ਧੁੱਸਦਾ ਹੀ ਆ ਰਿਹਾ ਹੈ, ਰਾਕੜ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜ਼ੋਰ ਦਾ ਹੋਇਆ। ਹੈਲੋ ਵੀਰਾ, ਸਾਊਂਡ ਨਾ ਬੰਦ ਕਰਿਆ ਕਰੋ, ਇੱਥੋਂ ਆਪ ਹੀ ਖਾ ਲਿਆ ਕਰੋ, ਸਾਊਂਡ ਵਾਲੇ ਇੰਨੀ ਜਿਹੜੀ ਕਿਰਪਾ ਰੱਖਿਆ ਕਰੋ। ਪਰਮਿੰਦਰ ਵੀਰੇ ਬੇਨਤੀ ਹੈ, ਕਮੇਟੀ ਨੂੰ ਦੱਸੋ ਨਾ ਗੱਲ। ਦਰਸ਼ਕ ਵੀਰੋ, ਆ ਨੌਜਵਾਨ ਕਹਿੰਦੇ ਤੁਸਾਰਨੇ ਦਾ ਸੇਠੀ ਢੋਡੇ ਦੀ ਦਾ ਮਾਣ, ਜਿਹੜਾ ਕਬੱਡੀ ਪਾ ਕੇ ਇਸ ਸਮੇਂ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਖੀਸੇ ਕਰ ਗਿਆ, ਕਿ ਪੈਂਦੀਆਂ ਕਬੱਡੀਆਂ ਕਹਿੰਦੇ ਚੜ ਚੜ ਕੇ ਵੇਖਦਾ ਜਮਾਨਾ ਸਾਰਾ ਖੜ ਖੜ ਕੇ, ਅੱਜ ਸਾਨਾਂ ਦੀ ਪੀੜਾਂ ਦੇ ਵਿੱਚ ਭੇੜ ਫੋੜੇ ਹੈ ਕਿ ਸ਼ੇਰਾਂ ਦੇ ਪਖਾੜਾਂ ਦਾ ਮੱਥੇ ਲੋੜੇ ਹੈ। ਬੱਲੇ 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 ਤਾੜੀ ਮਾਰ ਦਿਓ ਵੀ ਦਰਸ਼ਕੋ, ਉਧਰ ਕਹਿਰ ਹੋਇਆ ਪਿਆ, ਮੈਂ ਵੀ ਢੋਡੇ ਮੱਜ ਰਿਹਾ, ਇੱਧਰ ਚੱਪਾ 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 ਚਰਖਾ ਚੱਲਦਾ ਹੋਇਆ, ਆਹ ਉਧਰ ਫੈਸਲੇ ਕੀ ਪਾਏ ਦੀ ਆਪੀ ਦੇ ਹਿੱਸੇ। ਉਹ ਦਰਸ਼ਕ ਵੀਰੋ, ਆਹ ਨੌਜਵਾਨ ਕਹਿੰਦੇ ਵੀ ਮਲੂਕਾ ਹੈ, ਜਿਸ ਨੌਜਵਾਨ ਨੇ ਹੁਣ ਰਾਜ ਫਾ ਆਂਕੜ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਦਿੱਤਾ, ਇਹ ਤੁਸਾਰਨੇ ਦਾ ਸੇਠੀ ਨਹੀਂ ਉਹ ਹਾਥੀ ਆਉਂਦਾ ਛੇਤੀ, ਗੱਡੀ ਜਿੱਤਦਾ ਟਰੈਕਟਰ ਹਰ ਸਾਲ, ਦੁਨੀਆ ਦੇ ਨਾਮ ਗੂੰਜਦਾ ਜਿਹੜੇ ਖੇਡ ਕੇ ਕਬੱਡੀ ਜੋਰਾਂ ਨਾਲ, ਮੈਂ ਬੱਲੇ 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 ਨਹੀਂ ਹੋਈ ਸਾ, ਇਹ ਦੁਸਾਰਨੇ ਦਾ ਸੇਠੀ ਸੇਠੀ। ਪ੍ਰਵੀਨ ਪੰਡਿਤ ਕੋਸ਼ਿਸ਼ ਕਰਦਾ ਹੋਇਆ ਇੱਕ ਇੱਕ ਕਬੱਡੀ ਤੇ ਪੂਰਾ ਆਨੰਦ ਵਜਿਆ ਪਿਆ। ਉਧਰ ਕਬੱਡੀ 365 ਵਾਲੇ ਲਓ, ਦੁਨੀਆ ਦੇ ਕੋਨੇ ਕੋਨੇ ਚ ਜਿਹੜਾ ਲਾਈਵ ਟੈਲੀਕਾਸਟ ਕਰ ਰਹੇ ਖੇਡ ਮੇਲਾ, ਆ ਮੁੰਡਾ ਕਹਿੰਦੇ ਸਿਰਸਲ ਦੀ ਧਰਤੀ ਦਾ ਟੀਨੂ ਹੈ ਮੇਰੀ ਵੀਡੀਓ, ਉਹ ਧਰਤੀ ਜਿਹੜੀ ਧਰਤੀ ਕਹਿੰਦੇ ਦੀਪ ਸਿਰਸਲ ਨੇ ਦੁਨੀਆ ਦੇ ਵਿੱਚ ਪ੍ਰਸਿੱਧ ਕਰਤੀ। ਲਓ ਨਾ ਗੋਇੰਦਾ ਖੇਡ ਕਬੱਡੀ ਕੱਪਾਂ ਦਿੱਤੇ, ਲੋ ਇਧਰੋਂ ਖੇਡ ਮੈਦਾਨ ਦੇ ਵਿੱਚ ਹੈ ਇੰਦਰਜੀਤ ਸਿੰਘ, ਜਿਸ ਨੌਜਵਾਨ ਨੇ ਹੁਣ ਜਿਹੜੀ ਬਾਤ ਕਬੱਡੀ ਪਾਈ, ਉਧਰੋਂ ਪ੍ਰਵੀਨ ਪੰਡਿਤ ਉਹਨਾਂ ਦੇ ਸਾਥੀ, ਉਧਰੋਂ ਭਰਿਆ ਕਲਾਵਾ, ਉਧਰੋਂ ਦਰਸ਼ਕ ਪੂਰੇ ਖੁਸ਼ ਨੇ, ਉਧਰ ਖੇਡ ਮੈਦਾਨ ਦੇ ਵਿੱਚ ਲਾਜ ਪਾ ਰਿਆਣੇ ਵਾਲਾ ਪ੍ਰਵੀਨ ਬੱਲੇ ਬੱਲੇ ਕਰਵਾਉਂਦਾ ਹੋਇਆ ਕਿ ਇੱਕੋ ਤਰ੍ਹਾਂ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲੈ ਕਿ ਇੱਕੋ ਤਰ੍ਹਾਂ ਲੱਖ ਵਰਗਾ। ਇੰਗਲੈਂਡ ਦੇ ਖੇਡ ਮੈਦਾਨਾਂ ਦੇ ਵਿੱਚ ਖੇਡਿਆ ਮੇਰੇ ਵੀਰੋ, ਇੱਧਰ ਰਿਸ਼ੀ ਕਬੱਡੀ ਪਾਉਂਦਾ ਹੋਇਆ, ਲਓ ਖੇਡ ਮੈਦਾਨ ਦੇ ਵਿੱਚ ਦੂਜੇ ਪਾਸੇ ਚਰਨਜੀਤ ਸਿੰਘ ਚੰਪਾ ਕੋਸ਼ਿਸ਼ ਕਰਦਾ ਹੋਇਆ, ਲਓ ਆ ਮੁੰਡਾ ਵੀ ਬਤੌਰ ਜਾ ਕੀ ਕਹਿੰਦੇ ਤਕੜਾ ਖੇਡਦਾ, ਪੁਆਇੰਟ ਇਸ ਸਮੇਂ ਰਿਸ਼ੀ ਦੇ ਹਿੱਸੇ ਹੈ ਇਸ ਨੌਜਵਾਨ ਦੇ ਹਿੱਸੇ। ਆ ਮੁੰਡੇ ਦੇ ਪੈਰਾਂ ਦੇ ਵਿੱਚ ਵੀ ਭਾਜ, ਜਿਹੜੇ ਜਿਹੜੇ ਸੇਠੀ ਦੀ ਖੇਡ ਨੂੰ ਪਿਆਰ ਕਰਦੇ ਆ, ਇੱਕ ਵਾਰੀ ਤਾੜੀ ਮਾਰ ਜਾਓ ਵੀ ਦਰਸ਼ਕ ਵੀਰੋ, ਇਹ ਦੁਸਾਰਨੇ ਦਾ ਕਹਿੰਦੇ ਕਾਲੇ ਸਿੰਘਾਂ ਦਾ ਦੂਜਾ ਅੰਦਾਜ਼ਾ ਕਬੱਡੀ ਪਾਉਂਦਾ ਮੇਰੀ ਵੀਡੀਓ, ਆ ਨੌਜਵਾਨ ਸੇਠੀ ਦੁਸਾਰਨੇ ਦਾ ਸੇਠੀ ਦੀ ਖੜ ਕਬੱਡੀ ਤੇ ਸੌ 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 ਦਿੱਤਾ ਜਾਣਾ। ਉਧਰ ਪ੍ਰਵੀਨ ਪੰਡਿਤ ਪ੍ਰਵੀਨ ਪੰਡਿਤ ਪ੍ਰਵੀਨ ਪੰਡਿਤ
सेठी दे से उधर अंक तो सारने वाले सेठी दे से उधर गुरविंदर पंडित कनेडा वाला 500 दे मान पंजाबी मां बोली नहीं पूछते करता होया उधर टीम हरियाणा वाले दी पई कबड्डी उधर साधु सिंह कांग मानपुरिया मार मिसले आके जड़ा ढाबी दे हिस्से दे विच जोड़दा होया नेक्स्ट मैच दिया टीमां ध्यान देने उधर साडे वीर कहंदे भी सेठी दुसार ने जी हर कबड्डी ते 100 रुपए दे मान सम्मान हुंदे है हामी फरमखा मैच अनाउंस कर दे फिर अगला मैच लसाड़ा खेल ते मोलापुर गरीबदास लसाड़ा खेल ते मोलापुर गरीबदास ए दोनों टीमां नेक्स्ट जेड़ा मैच खेलण गिया इधरों इंद्रजीत सिंह पड़ालिया दुसार ने दी टीम दे हिस्से दे विच छोड़दा होया लो इक इक कबड्डी ते पूरा जोर लगया पिया उधर देखना भी करने वीर देख कहंदे उधर संगत निगाह प्यार लो दुनिया दी जेड़ी कहंदे भीड़ जेड़ी तुहाडे कप ते जुड़ी होई है इधर आ मेरे वीरो चंपा फिर कोशिश करदा होया कि आ नहीं कबड्डी है बाहर नहीं कबड्डी है कि तेरे रंग न्यारे इस खेड़ मैदानां दे विच कई जित्ते की खारे उधर प्रवीण पंडित तैयारी दे विच खड़े है के दुल्ला या कुलजीता कहंदे जदों रेडा पाउंदे के शेर शेर रत बद्ध दी मित्रो के बड़े नजारे होंदे सेठी दुसारने दा हर कबड्डी ते 100 मेरी वीडियो हर कबड्डी ते 100 जट दी उंगल खड़ी अज खेड मैदान च कहंदा इंडिया दा खेड कबड्डी कप है जे घनौर वालिया अज ना उंगल खड़ी होई ते खोणी कदों है लै भी तोड़े वज रहा करी गल फिर कबड्डी दी इधरों हरियाणा वाले ऋषि दी पैंदी होई कबड्डी मेरे पंजाबी वीरियो उधर चार मामा दे बली पुतां दे विच मार दे ताड़ी केरा बल्ले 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 बोले बाबूआ बलिहारे जाइए नहीं ओरिसा यह मलुका शांतपुरी बहुत तगड़ा मैच खेला जा रहा है दर्शक वीरों जी नजारा आ रहा है एक ललकारा मार के दसो जी संगत बैठी है वाह भी वाह बहुत बहुत धन्यवाद समुची संगत का लो इधर प्रवीण पंडित मेरे वीरो प्रवीण पंडित लो करू कह करे या ना पॉइंट जरा इधर रेडर के हिस्से लो रेडर के हिस्से जुड़ता आया मैं भी कर मैं लो सरदार केवल सिंह जी गुरदीप सिंह जी यूएसए बराकपुर गिंदा कलखेड़ी गड्डिया का मान सम्मान लो प्लेयर भी बख्शद मेरे वीरो उधर पई कबड्डी आओ पई कबड्डी खेड मैदान च अगले मैच के लिए टीम जड़िया दोनों ध्यान तो लसाड़ा गिल ते मोलापुर गरीबदास सुखी साडा वीर उधर कहना भी सेठी की खर कबड्डी ते 100 उस तो बाद अगला मैच जड़ा टवाणा ते मनाणा लेदो दर्शकों का चहेता मेरे वीरियो दुसारने वाला सेठी खेड मैदान दे विच कबड्डी पाण दे लई वधदा होया वो चार मामा दे बली पोतां दे विचों उधर हरियाणा वाले दी कीती वाह वाह सेठी दुसार मेरी वीडियो हामी गौर क्या ना इधर देखो उधर सारा वीर कहना भी हर कबड्डी ते 100 हर कबड्डी ते करमी दा छोटा वीर मेरे वीडियो दा संधु परिवार दा हर कबड्डी ते 100 उधर ऋषि ते कह गया ऋषि दा साथी खिलाड़ी ते कह गया मेरी वीडियो सुखी साडा वीर सुखी संधु कहने नोटा का मीह बरसाई जाता खेड कबड्डी कप के उत्ते लै भी सुखी वीर अज तेरे बड़े वीर ने इतिहास रच दे केवल उराना यारियां बगातियां लाओ गुरदीप भाई उराना यारियां बगातियां अज लखां दी तगाह दा कठ जुड़िया होया हेलो लखां दी तगाह दा कठ मेरी बेनती है एंट्री काउंटर वाले ने इधरों समैन हरियाणा भी पुछ गई की करना मैं तुसी चेंज कीता सी किन्ना दा मैच करवाउणा मुल्लापुर तों लसाड़े खिलदा मुल्लापुर तो सारे खेलता मैच अगला खेडिया जाऊ मुल्लापुर तो सारा खेल और नाल ही धन्यवाद भाई गुरदीप सिंह परागपुर हिस्से वाले का जिन्हों वालों हेलो उधर सुखी साडा वीर वाह बहुत सारे मान सम्मानों की गल एक्सट्रा जेड़े वीर रजेश पिछे बढ़ा दीजिए एक्सट्रा प्लेयर प्लीज कोई भी वाटू ग्राउंड के जरा प्लेयर खड़ा ना हो हाथ जोड़ के बेनती करना कोई भी एक्सट्रा जरा प्लेयर ना खेड मैदान खड़ा हो ना उधर एक एक कबड्डी से जोर लग्या पे है कि खेड जोर ना तकी जो सारा संसार बनता है मुंडा फिर कौडी का स्टार बनता मुंडा फिर कौडी का स्टार इधर प्रवीण पंडित वह पॉइंट अपनी टीम के हिस्से करता हुआ प्रवीण पंडित पॉइंट अपनी टीम के हिस्से जोड़ रहे हैं एक एक पॉइंट गिनती टीम वाली
जिथे दुनिया के स्टार जुड़ते जा रहे हैं उधर धनास की धरती लो चंडीगढ़ का एरिया जिथों के प्रमोटर मशहूर ने आओ जिथों के एनआरआई वीर मशहूर है आ नौजवान तीन कबड्डी पा के पॉइंट अपनी टीम के हिस्से जोड़ता आया गुरमुखा नैक्सट मैच बोलते वीर के टीम का है नैक्सट मैच बोलते काले बैटमैन वालों सेठी की आ कबड्डी से 500 लग गया 500 इस कबड्डी से हूं देखो भी की गल मिलू हरियाणा वाले टक्कर गए या फिर नहीं हरियाणा वाला लाज सारने वाले सेठी ने जफा याकर अपने टीम के हिस्से छोड़ता होया इधर ऋषि हरियाणा वाला अगली कबड्डी पान दे नहीं फाता होया उधर चार मामा दे बली पोता दे विचो हुण वेखांगे भी किहड़ा नाजवान जिहड़ा दो हथ करू ए भी समय दे फैसले लाली दुसारने दा और उधर ऋषि हरियाणा वाला लो खेड मैदान दे विच आकड़ा इस समय ढाबी दे हिस्से दे विच जुड़दा होया ढाबी दे हिस्से दे विच छोड़दा होया गुरमुख लाइन ढोंडे मजे 362 ते कहिंदे दुनिया दे कोने कोने च लाइव कीता जा रहा है कोई मेलबर्न शहर की गल करता आस्ट्रेलिया दे विच कोई कनेडा दे श्री शहर दे विच देखा देखदा आ कबड्डी कप नूं अज जिथे दो ट्रैक्टर जिते जाने मेरे वीरो 3600 ट्रैक्टर खड़े है इधर पई हुई कबड्डी मैं भी गिंदिया देख के ना आ प्रवीण पंडित ढोडी अकैडमी दा लाऊ जफा या ना उधर बल्ले बल्ले खोगी मित्रो बल्ले बल्ले खोगी मित्रो ला पॉइंट इस नौजवान दे खिस्से हां भी गुरमुखा करी गल फिर आन कहंद भी अज इस धरती ते कबड्डी दा मेरे वीरो गुलाब खड़िया होया है इधरों नौजवान ने कमाल कर दिती है दर्शक भी दाड़िया मारो जोरदार दो नहीं खिडारियों के लिए ला वेखो भी एडी चोटी का लगे हुआ जोर है खेड मैदान छोटा वीर कहना भी सुखी समझू के खर कबड्डी ते 100 दिता जाना है खर कबड्डी से 100 दिता जाना है यह सेठी दुसारने का मेरी वीडियो इस समय खेड कबड्डी के ग्राउंड के कबड्डी पाता होया लाओ जिस नौजवान तजर्बा कबड्डी का मैं भी सतनाम देख बूटा सिंह ला रहा उधर सेठी दुसारने का एक पास हरियाणा का जाट एक पास सेठी पॉइंट अपनी टीम के खिस्से करता करी गल फिर माइक पे आज समय कहते सरसों की तरफों मेरे वीर ऋषि कबड्डी पा रहे हैं उधरों चार जाफी ने चनप्रीत चंपे वर्ग लाओ चारा की कतार देखा भी आसम दसारा की तरफों लाओ वेखते भी चरण सिंह का की इशारा होगा के लखा का पॉइंट कहते असम जाफी के लिए जुड़ चुके हैं दसारा की टीम के लिए ले साढ़े किलो का मैच मुलापुर गरीब आदि टीम ध्यान देनगियां एक एक पॉइंट के उत्ते जोर लग्या पिया सारे दर्शकों का जिथे प्लेयर का डाटा जोर लग्या पिया है अज पता लगू भी किने किन्नी मेहनत की है कि बेबे ने खबाइया जिन्हें कुट कुट चूड़िया नशिया के कोल जे रखते ने दूरिया के जाके जिम बच यार सेहत नहीं शिकारियां के मिलिया ने उन्हें यार बुलट सवारियां के मिलिया ने उन्हें यार के बुलट सवारियां करमे संधूर ने गुरदीप यासे फिराकपुर वाले वीर ने गेंदोर ने रिकार तौर पर वह ट्रैक्टर खड़े हैं मेरी वीरों 3600 जेड़े अज बेस्ट ट्रैक्टर पर जाफी रोक दिए जाने हैं मैं भी सतनाम सिंह करी गल फिर किस नौजवान वालों कबड्डी पाई जानी है ना कहते भी इंद्रजीत सिंह नाम इस गबरू का गुरदीप फिराकपुर यूएसए के बैठा केवल सिंह जी ढोलू मात्र उन्होंने अजीज प्यारा वीर मेरे वीरों बड़े माण करता है इधर प्रवीण होनी चार हथियार ने कहते भी पंजाब ते हरियाणा दे टीमां दे दरम्यान सिरे दी जंग खेड कबड्डी छुरती दी कम भिड़ना झोटे दा जीदारी दी कुश्ती पक्का साध लंगोटे दा तंदरुस्तां दा मेला मेला नहीं बनारां दा तू मेली बन के देख मेली है मेला यारां दा अज कहिंदे नी काले सिंधू दे कबड्डी कप दी गल मेरे वीरियो कहिंदे होणा दे केवल सिंह जी होणा दे मान गिल्लो होणा दे बिल्लू इटली होणा दे कबड्डी कप दी गल वखरी है हरियाणा की टीम के हिस्से जुड़ता हुआ कि कोई कहना बिट्टू दगाल बन जावांगा कि सिद्धवा दी जस्से वांग तूफान बन जावांगा उधर मेरे वीरो चंपा नाम है करमजीत सिंह चंपा मेरे वीरो इस समय कोशिश करता हुआ पर पॉइंट रेडर के हिस्से है इस कबड्डी का मैच समाप्त दर्शक वीरो जे मैच वधिया लगे एक बार जोर देकर ताड़ी मार दो जी जी
ਸਿੰਘਨ ਬੈਠੀ ਹੈ ਲੋ ਮੈਂ ਜੀ ਸਿੰਘ ਬੱਡੀ ਨਾਲ ਸਵਾਦ ਤੋਂ ਚੁੱਕਿਆ ਬਈ ਲਸਾੜਾ ਗੱਲ ਤੇ ਮੁੱਲਾਪੁਰ ਗਰੀਨ ਦਾ ਜਾਣਦੇ ਹੋ 14 ਪੁਆਇੰਟ ਨੇ ਜਿਹੜੇ ਸਿਰਸਲ ਦੀ ਟੀਮ ਦੇ ਸਾਢੇ 15 ਪੁਆਇੰਟ ਦਾ ਸਿਰਸਲ ਦੇ 14 ਪੁਆਇੰਟ ਨੇ ਜਿਹੜੇ ਦੁਸਾਰਨਾ ਕਰਨ ਦੀ ਟੀਮ ਦੇ ਸਿਰਸਲ ਦੀ ਟੀਮ ਦੇ ਪਲੇਅਰ ਇਸ ਮੈਚ ਦੇ ਵਿੱਚੋਂ ਜੇਤੂ ਹੋਏ ਲਸਾੜਾ ਗੱਲ ਤੇ ਮੁੱਲਾਪੁਰ ਗਰੀਬ ਦਾਸ ਇਹ ਟੀਮਾਂ ਧਿਆਨ ਦੇਣ ਵੀ ਇਹਨਾਂ ਟੀਮਾਂ ਦੇ ਦਰਮਿਆਨ ਮੈਚ ਆ ਲਸਾੜਾ ਗੱਲ ਤੇ ਮੁੱਲਾਪੁਰ ਗਰੀਬ ਦਾਸ ਟਿਵਾਣਾ ਤੇ ਮਨਾਣਾ ਟਿਵਾਣਾ ਵਰਸੀ ਮਨਾਣਾ ਲਸਾੜਾ ਗੱਲ ਤੇ ਮੁੱਲਾਪੁਰ ਗਰੀਬ ਦਾਸ ਸਤਨਾਮ ਇੱਕ ਅਨਾਊਂਸ ਕਰ ਦਿਓ ਚਲੋ ਬਾਈ ਉਹਨਾਂ ਮੇਰੇ ਬੇਨਤੀ ਆ ਵੀ ਵਿਅਕਤੀਗਤ ਕਰਤੱਵ ਵਾਲੇ ਵੀਰ ਕੋਈ ਸੋ ਇੱਥੇ ਜਿਹੜੇ ਵਿਅਕਤੀਗਤ ਕਰਤੱਵ ਬੰਦ ਆ ਕਿਉਂਕਿ ਟੀਮਾਂ ਬਹੁਤ ਜ਼ਿਆਦਾ ਇੰਨਾ ਸਮਾਂ ਨਹੀਂ ਵੀ ਸਾਡੇ ਕੋਲ ਲਸਾੜਾ ਗੱਲ ਇੱਕ ਮੈਚ ਹੋਰ ਨੋਟ ਕਰਿਓ ਹਾਂਜੀ ਅਨਾਊਂਸ ਕਰ ਦਿਓ ਲਸਾੜਾ ਗੱਲ ਤੇ ਮੁੱਲਾਪੁਰ ਗਰੀਬ ਦਾਸ ਸਮੈਨ ਹਰਿਆਣਾ ਵਰਸਿਸ ਬਾਬਾ ਜੈਮਲ ਸਿੰਘ ਸੈਂਪਲੀ ਜਿਹੜੇ ਪਲੇਅਰ ਪਲੀਜ਼ ਮੈਚ ਖੇਡ ਕੇ ਚਲੇ ਜਾਂਦੇ ਉਹ ਬਾਹਰ ਹੀ ਚਲੇ ਜਾਣਗੇ ਗਰਾਊਂਡ ਤੋਂ ਅੰਦਰ ਨਾ ਕੋਈ ਵੀ ਪਲੇਅਰ ਬੈਠੇ ਜਿਹੜੇ ਵੀਰ ਜੀ ਵੀ ਇਨੋਵਾ ਗੱਡੀ ਖੜੀ ਹੈ ਕੈਸੀ 70 ਪੀਬੀ 30 ਐਚ ਕੈਸੀ 70 ਇਨੋਵਾ ਗੱਡੀ ਹੈ ਵੀਰ ਦੀ ਜਿਹੜੇ ਦੀ ਗੱਡੀ ਉਹ ਸਾਈਡ ਤੇ ਲਾ ਲਵੇ ਫਿਰ ਕਹਿੰਦੇ ਵੀ ਨਹੀਂ ਟ੍ਰੈਫਿਕ ਪੁਲਿਸ ਵਾਲੇ ਲੈ ਜਾਣਗੇ ਚੰਡੀਗੜ੍ਹ ਵਾਲੇ ਬੇਨਤੀ ਵੀ ਗੱਡੀ ਸਾਈਡ ਤੇ ਲਾ ਲਵੇ ਸਤਨਾਮ ਪਹਿਲਾਂ ਜਿਹੜੇ ਮੈਚ ਅਨਾਊਂਸ ਕਰਕੇ ਦੀ ਟੀਮ ਦੇ ਹੈ ਲਸਾੜਾ ਗੱਲ ਤੇ ਮੁੱਲਾਪੁਰ ਗਰੀਬ ਦਾਸ ਵੀ ਲਸਾੜਾ ਗਿੱਲ ਦੀ ਟੀਮ ਦੇ ਬਾਕੀ ਪਲੇਅਰ ਜਿਹੜੇ ਖੇਡ ਮੈਦਾਨ ਦੇ ਵਿੱਚ ਆ ਗਏ ਉਧਰ ਮੰਡੀਆਂ ਦੀ ਧਰਤੀ ਦੇ ਕਹਿੰਦੇ ਤੇਜਪਾਲ ਗੋਪੀ ਵਰਗੇ ਦੇ ਨਾਂ ਜਿਹੜਾ ਖੇਡ ਮੈਦਾਨ ਦੇ ਵਿੱਚ ਗੂੰਜਦਾ ਲੈ ਦੁਨੀਆਂ ਦੇ ਸਟਾਰਾਂ ਦੀ ਗੱਲ ਜਿਹੜੀ ਆਪਾਂ ਕਰਾਂਗੇ ਲਸਾੜਾ ਗਿੱਲ ਦਾ ਮੈਚ ਸਤਨਾਮ ਕਿਹੜੀ ਟੀਮ ਨਾਲ ਅਨਾਊਂਸ ਕਰੀ ਮੁੱਲਾਪੁਰ ਗਰੀਬ ਦਾਸ ਵੀ ਮੁੱਲਾਪੁਰ ਗਰੀਬ ਦਾਸ ਤੇ ਲਸਾੜਾ ਗਿੱਲ ਮੁੱਲਾਪੁਰ ਗਰੀਬ ਦਾਸ ਦੀ ਟੀਮਾਂ ਜਿਹੜੀ ਖੇਡ ਮੈਦਾਨ ਦੇ ਵਿੱਚ ਆ ਜਾਵੇ ਮੁੱਲਾਪੁਰ ਗਰੀਬ ਦਾਸ ਲਸਾੜੇ ਵਾਲੇ ਤੇਜਪਾਲ ਵੀਰ ਬਾਕੀ ਪਲੇਅਰ ਜਿਹੜੀ ਤੁਹਾਡੀ ਟੀਮ ਦੇ ਸੱਦ ਲਓ ਲਸਾੜੇ ਦੀ ਟੀਮ ਦੇ ਬਾਕੀ ਪਲੇਅਰ ਜਿਹੜੇ ਖੇਡ ਮੈਦਾਨ ਦੇ ਵਿੱਚ ਆ ਜਾਣ ਤਾਂ ਜੋ ਇਹ ਮੁਕਾਬਲੇ ਜਿਹੜੇ ਸਮੇਂ ਸਿਰ ਕਰਵਾਏ ਜਾਣ ਬੱਬੂ ਲਸਾੜੇ ਦਾ ਮੇਰੇ ਵੀਰੋ ਜਿੱਥੇ ਵਾਸ ਹੁੰਦਾ ਵੀ ਗਰਾਊਂਡ ਦੇ ਵਿੱਚ ਆਵੇ ਲਸਾੜੇ ਦੀ ਟੀਮ ਦਾ ਮੈਚ ਖੇਡਿਆ ਜਾਣਾ ਲੋ ਕਈ ਕੱਪਾਂ ਦਾ ਕਹਿੰਦੇ ਮੋਟਰਸਾਈਕਲ ਜੇਤੂ ਨਹੀਂ ਇਸ ਧਰਤੀ ਤੇ ਦੁਨੀਆਂ ਸਾਰ ਪੁੱਜ ਰਿਹਾ ਨਾਲ ਹੀ ਮੁੱਲਾਪੁਰ ਗਰੀਬ ਦਾਸ ਦੀ ਟੀਮ ਜਿਹੜੀ ਖੇਡ ਮੈਦਾਨ ਦੇ ਵਿੱਚ ਆਵੇ ਮੁੱਲਾਪੁਰ ਗਰੀਬ ਦਾਸ ਖਿਡਾਰੀ ਵੀਰ ਬਿਲਕੁਲ ਸਾਥ ਦੇਣ ਲਸਾੜੇ ਗਿੱਲ ਦਾ ਮੈਚ ਜਿਹੜਾ ਮੁੱਲਾਪੁਰ ਗਰੀਬ ਦਾਸ ਦੇ ਨਾਲ ਆ ਇਹ ਟੀਮਾਂ ਜਲਦੀ ਆ ਜਾਣ ਟਿਵਾਣੇ ਦਾ ਮੈਚ ਮਨਾਣੇ ਦੇ ਨਾਲ ਆਈ ਟੀਮ ਵੀ ਮੈਦਾਨ ਦੇ ਲਾਗੇ ਆ ਜਾਵੇ ਦਿਆਰਾ ਹਰਿਆਣੇ ਦਾ ਮੈਚ ਜੀਰਕਪੁਰ ਦੇ ਨਾਲ ਇੱਧਰ ਮੱਖਣ ਲਸਾੜੇ ਦਾ ਮੈਂ ਵੀ ਮੱਖਣ ਉਹ ਪਲੇਅਰ ਹੈ ਦਰਸ਼ਕ ਵੀਰੋ ਜਦੋਂ ਦੇਵ ਲੀਗ ਹੋਈ ਤਾਂ ਪ੍ਰਮੋਟਰਾਂ ਨੇ ਪਾਸਵਰਡ ਮੰਗੇ ਜਾਂ ਕਹਿੰਦੇ ਅੰਬੈਸੀ ਵਾਲਿਆਂ ਨੇ ਪਾਸਵਰਡ ਮੰਗੇ ਸਭ ਤੋਂ ਪਹਿਲਾਂ ਵੀਜ਼ਾ ਕਿਹੜੇ ਪਲੇਅਰ ਦਾ ਲੱਗਿਆ ਉਹ ਮੱਖਣ ਲਸਾੜੇ ਦਾ ਮੈਂ ਵੀ ਮੱਖਣਾ ਇੱਕ ਵਾਰੀ ਖੰਤ ਖੜਾ ਕਰਦੇ ਨੌਜਵਾਨਾਂ ਕੈਨੇਡਾ ਦਾ ਪਹਿਲੀ ਮੋਹਰ ਲੱਗੀ ਮੇਰੇ ਵੀਰੋ ਆਹ ਪਲੇਅਰ ਦੇ ਪਾਸਵਰਡ ਤੇ ਨਾਲ ਹੀ ਟੀਮ ਜਿਹੜੀ ਮੁੱਲਾਪੁਰ ਗਰੀਬ ਦਾਸ ਦਾ ਮੈਚ ਲਸਾੜੇ ਦੀ ਟੀਮ ਨਾਲ ਟੌਪ ਦਾ ਮੈਚ ਖੇਡਿਆ ਜਾਣਾ ਹਾਂ ਵੀ ਸਤਨਾਮ ਸਿੰਘ ਕਰ ਗੱਲ ਫਿਰ ਨੌਜਵਾਨਾਂ ਟਿਵਾਣਾ ਤੇ ਮਨਾਣਾ ਇਹ ਟੀਮਾਂ ਵੀ ਧਿਆਨ ਦੇਣ ਖਿਡਾਰੀ ਵੀ ਜਿੱਥੇ ਵਾਸ ਹੋਵੇ ਵੀ ਮੈਦਾਨ ਦੇ ਲਾਗੇ ਆ ਜਿਹੜੇ ਲੈ ਵੀ ਲਸਾੜੇ ਵਾਲੇ ਰਹਿੰਦੇ ਖਿਡਾਰੀਆਂ ਨੂੰ ਮੈਂ ਬੇਨਤੀ ਕਰਦਾ ਜਲਦੀ ਆਉਣ ਲਸਾੜੇ ਦੀ ਟੀਮ ਦੇ ਬਾਕੀ ਪਲੇਅਰ ਜਿਹੜੇ ਖੇਡ ਮੈਦਾਨ ਦੇ ਵਿੱਚ ਆ ਜਾਣ ਵੀ ਲਸਾੜਾ ਲਾਲੇ ਵਰਗੇ ਉੱਧਰ ਵੇਖ ਰਹੇ ਵੀ ਲਸਾੜੇ ਵਾਲੇ ਦੁਨੀਆਂ ਦੇ ਕਹਿੰਦੇ ਕਿੰਗ ਜਾਫੀਆਂ ਦੇ ਵਿੱਚ ਨਾਮ ਹੈ ਲਾ ਖੇਡ ਕਬੱਡੀ ਦੇ ਜਿਹੜੇ ਸਟਾਰ ਜਿਹੜੇ ਖੇਡ ਮੈਦਾਨ ਵਿੱਚ ਪੁੱਜਦੇ ਜਾ ਰਹੇ ਹੈ ਬਹੁਤ ਬਹੁਤ ਧੰਨਵਾਦ ਨਾਲ ਹੀ ਗਿਆਨੀ ਤੁਰੀ ਆ ਰਿਹਾ ਮਣਜਿੰਦਰ ਆਪਾਂ ਵੇਖ ਰਹੇ ਵੀ ਲਸਾੜੇ ਦੀ ਟੀਮ ਦੇ ਜਿਹੜੇ ਸਟਾਰ ਖੇਡ ਮੈਦਾਨ ਵਿੱਚ ਪੁੱਜਦੇ ਜਾ ਰਹੇ ਹੈ ਮੁੱਲਾਪੁਰ ਗਰੀਬ ਦਾਸ ਦੀ ਟੀਮ ਦੇ ਨਾਲ ਜਿਹੜਾ ਟੌਪ ਦਾ ਮੈਚ ਖੇਡਿਆ ਜਾਣਾ ਕਿ ਅੱਜ ਪਤਾ ਲੱਗਣਾ ਵੀ ਕਿਹਨੇ ਕਿੰਨੀ ਮਿਹਨਤ ਕੀਤੀ ਆਪਕੀ ਨੇ ਕਿੰਨੀਆਂ ਮਿਹਨਤਾਂ ਕੀਤੀਆਂ ਪਲੀਜ਼ ਖਿਡਾਰੀ ਵੀ ਧਿਆਨ ਦੇਣ ਬਹੁਤ ਹੀ ਟੌਪ ਦੀਆਂ ਟੀਮਾਂ ਪੁੱਜੀਆਂ ਹੋਈਆਂ ਨੇ ਯਾਰ ਇੱਦਾਂ ਚੰਗੇ ਨਹੀਂ ਲੱਗਦੇ ਟੀਮ ਜਿਹੜੀ ਪੂਰੀ ਦੀ ਪੂਰੀ ਸਮੇਂ ਸਿਰ ਆਇਆ ਕਰੋ ਬੇਨਤੀ ਕਰਦੇ ਸਾਰੇ ਖਿਡਾਰੀਆਂ ਨੂੰ ਟਿਵਾਣਾ ਤੇ ਮਨਾਣੇ ਦੇ ਗੱਭਰੂ ਵੀ ਜਲਦੀ ਆ ਜਾਣ ਟਿਵਾਣਾ ਵਰਸੇ ਮਨਾਣੇ ਦਾ ਮੈਚ ਇਸ ਮੈਚ ਤੋਂ ਬਾਅਦ ਆ ਟਿਵਾਣਾ ਵਰਸ ਜੀ ਮਨਾਣਾ
दर्शक जीरो तो डेली बेनती करना यार जिथे थान मिलती है उथे बह जाओ क्योंकि कठ जिन्ना हो गया इन्ना कठ ये रोना क्योंकि दर्शक जो पहुंचते जा रहे हैं जिथे जिथे थान मिलती है हाथ जोड़ के रिक्वेस्ट करना उठी बह के आनंद माणो इस टूरनामेंट के भी रहते खिलाड़ियों बेनती करते जल्दी आ जाए प्लीज बेनती है रहते खिलाड़ी लसाड़े गिल के जल्दी खेड मैदान के आ जाए टिवाणा ते मनाणा ग्यारह हरियाणा बस जीरपुर इधर लाले वर्गे मनजिंदर वर्गे मखण वर्गे तेजपल वर्गे लाडी जी सैंपली का कहें भी अब इस टीम के लिए खेडेगा गोपी वर्गे खिलाड़ियों बेनती भी जल्दी खेल मैदान आ जाए लसाड़ा वर्सी जो मुल्लापुर गरीब दसदा यह मुकाबला जोड़ा खेल मैदान खेडा जाना उधर लाडी सैंपली साहब का मेरे भी जो कहने अजकल बल्ले बल्ले करवाई जा रहे खेल मैदान हां जी करमी भीर उधर बद्दू लसाड़े का कहें भी इस सीजन लास्ट कबड्डी क्लब सरदार केवल सिंह होना की बदौलत गुरदीप सिंह जी परागपुर यूएसए होना की बदौलत गेंदे भाई होना की बदौलत कहें भी कुलवंत संघे की टीम के लिए लास्ट कबड्डी क्लब के लिए खेडे बीरे ध्यान दे नाल आराम दे नाल टीम जल्दी सैडा ले लगी उधर कुलवंत सिंह जी संघा लैस्ट कबड्डी क्लब वाले इंग्लैंड तो जुड़े हुए ने कुलदीप सिंह जी उन्होंने जानकारी दी विशेष सतनाम कुछ समा माइक जी का बंद रखो इधर सारे वीर कनेडा वाले जो कुछ समा सांझ पाउणगे समुची संगत नाल आपां तैं दिलों धन्नवाद करदे हां जिहड़े इस खेड मेले नाल जुड़े हुए है बहुत ही सरकार शख्सियत महेंद्र सिंह जी सरां जो समुची संगत नाल कुछ जिहड़े अपने विचार सांझे करनगे तैं दिलों धन्नवाद किया जांदा जी इहनां दा जिहड़े इस खेड कबड्डी दे कप नाल जुड़े हुए है सत्कारयोग दर्शकों मैं सब तो पहला तनहास यूथ स्पोर्ट्स क्लब नेहरू युवा केंद्र का बहुत बहुत धन्यवादी हाँ जिन्होंने मैनू इत्थे सद्दा दिता ते खास तौर पर नरेश शर्मा जी जो साढ़े विनीपैग तो आए हैं मैं इन्हों का बहुत धन्यवादी हाँ क्योंकि इन्होंने ही मैनू इस टूरनामेंट के आने लई उत्साहित किया क्योंकि कबड्डी साड़ी मां खेड है तो साड़ी कोशिश होनी चाहिए है कि असी इनू किसी ना किसी तरह ओलंपिक दे विच लिजा सकीए ओलंपिक दे विच लिजाण वास्ते प्रबंधकां अते प्लेयरां नू साफ सुथरे तौर पर यह कबड्डी नू प्रमोट करना पवेगा क्योंकि कई बार यह भी सुनीदा है कि टूरनामेंट कई बार कबड्डी टूरनामेंट की बजाय ठीक है टूरनामेंट हो निबड़दे हन इस वास्ते साडे वास्ते जरूरी है कि असी ये खेड नू साफ सुथरी बनाईए साडे उत्थे विनीपैग कनेडा दे विच भी टूरनामेंट हुंदे रहिंदे हन ते असी पूरी कोशिश करांगे मैं नरेश शर्मा जी नू कहूंगा कि जिहड़े भी चंगे प्लेयर हन उन्होंने उत्थे जाण विच मदद की जाए साडी गवर्नमेंट भी पूरी पूरी मदद करेगी आपका बहुत बहुत धन्यवाद थैंक यू लो खेड मैदान दे विच दर्शक जी कबड्डी दुनिया के स्टार खिलाड़ियों के नाम है इस गबरू का लैसन कबड्डी क्लब कुलवंत संघे के लिए खेडन वाला लसाड़े गिल की टीम रोड वाले पासे है और बिल्कुल मुल्लापुर गरीबदास पिंड वाले पासे है लो कहते आप समय बब्बू लसाड़े की धरती का नौजवान कबड्डी पा रहे हैं बिंदे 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 टीम एंटर हो रही एक टीम आ सराले की लास्ट कर ली लास्ट बस बंद कर दे
ਨਾ ਇਧਰ ਕੈਂਪ ਦੀ ਕੀਤੀ ਨਾ ਇਸ ਗਬਰੂ ਦਾ ਉਧਰੋਂ ਮੰਡੀਆਂ ਦੀ ਧਰਤੀ ਦਾ ਗੋਪੀ ਚਾਰ ਸਿਰੇ ਦੇ ਹਥਿਆਰ ਨੇ ਮੇਰੇ ਵੀਰੋ ਮਨਜਿੰਦਰ ਲਸਾੜੇ ਦੀ ਧਰਤੀ ਦਾ ਲਾਲਾ ਔਰ ਸੈਂਪਲੀ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦਾ ਲਾਡੀ ਮੇਰੇ ਵੀਰੋ ਚਾਰੇ ਕੈਂਪ ਦੀ ਕੈਰ ਕਰਨ ਵਾਲੇ ਯਾਥੀ ਨੇ ਲਾਏ ਪਾਂਡ ਜਿਹੜਾ ਇਸ ਵੇਲੇ ਰੇਡਰ ਦੇ ਹਿੱਸੇ ਦੇ ਵਿੱਚ ਜੁੜ ਚੁੱਕਿਆ ਸਾਹਮਣੇ ਵੇਖਦਾ ਵੀ ਛੋਟਾ ਗਿਆਨੀ ਮੇਰੇ ਵੀਰੋ ਲਸਾੜੇ ਦੀ ਧਰਤੀ ਦਾ ਕਿ ਕਮੈਂਟੇਟਰ ਤੇ ਪ੍ਰਮੋਟਰ ਦਰਸ਼ਕ ਹੁੰਦੇ ਜਿੰਦ ਜਾਨ ਕਬੱਡੀ ਦੀ ਵਿੱਚ ਵਿਦੇਸ਼ਾਂ ਕਰ ਦਿੱਤੀ ਪਹਿਚਾਣ ਕਬੱਡੀ ਦੀ ਕਿ ਸੁਖਿੰਗ ਕਰਾਲੇ ਚੰਗੇ ਕੰਮ ਮੰਨੇ ਜਾਂਦੇ ਨੇ ਤਾਂ ਤਾਂ ਕਬੱਡੀ ਵਾਲੇ ਥੰਮ ਮੰਨੇ ਜਾਂਦੇ ਨੇ ਕਹਿੰਦੇ ਵੀ ਜਾਗਰ ਨੇ ਕੋਸ਼ਿਸ਼ ਕੀਤੀ ਸਾਰੇ ਦੀ ਟੀਮ ਦੇ ਲਈ ਜੁੜ ਚੁੱਕੇ ਆ ਸਾਹਮਣੇ ਵੇਖਦੇ ਵੀ ਅਸਮੇ ਹਰਿਆਣੇ ਵਾਲਾ ਸੁਨੀਲ ਜਿਹੜੇ ਦਰਸ਼ਕ ਵੀਰ ਬੈਰੀਗੇਟਾਂ ਤੇ ਝੂਲ ਰਹੇ ਨੇ ਦੇ ਤੇ ਵੀ ਬਾਜ ਨਾ ਦੇਣੇ ਬੈਰੀਗੇਟ ਡਿੱਗ ਰਹੇ ਆ ਸਾਰਾ ਸਿਸਟਮ ਹੱਲ ਜਾਣਾ ਹੈ ਬੇਨਤੀ ਹੈ ਦਰਸ਼ਕ ਵੀਰਾਂ ਨੂੰ ਲਓ ਕਹਿੰਦੇ ਵੀ ਅਸਮੇ ਮੰਡੀਆਂ ਵਾਲੇ ਗੋਪੀ ਦੇ ਨਾਲ ਗੁਰਮੀਤ ਦੇ ਵੀਰ ਨਾਲ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਹੱਥ ਜੋੜੀਆਂ ਆ ਚੁੱਕੀਆਂ ਨੇ ਲਓ ਸਿੱਖ ਸਰਦਾਰੀ ਕਾਇਮ ਖੇਡ ਵੀ ਨੌਜਵਾਨ ਦੀ ਕਾਇਮ ਹੈ ਮੇਰੇ ਵੀਰੋ ਤਾੜੀਆਂ ਮਾਰ ਦੋ ਮੇਰੀ ਸਾਮਾਨ ਦੇ ਬਲੀ ਪੁੱਤ ਦੀਆਂ ਇੱਥੇ ਰੱਖੋ ਨੌਜਵਾਨਾਂ ਬੱਲੇ ਕਰਵਾਤੀ ਨੌਜਵਾਨ ਸਿੰਘ ਕਹਿੰਦੇ ਮੰਡੀਆਂ ਦਾ ਤਿੰਨ ਪੁੱਤ ਖੇਡਦੇ ਜਿੱਸੇ ਮੰਡੀਆਂ ਵਾਲੇ ਦੇ ਬਈ ਵਾਹ ਰੇਡਰਾਂ ਚੋਂ ਇੱਕ ਕਹਿੰਦੇ ਗੁਰਮੀਤ ਮਿੱਤਰੋ ਤਿੰਨ ਪੀੜੀਆਂ ਦੀ ਚੱਲਦੀ ਰੀਤ ਮਿੱਤਰੋ ਕੇ ਸਿਰੇ ਦਾ ਧਾਵੀ ਬੱਬੂ ਪਿੰਡ ਲਸਾੜਾ ਕੇ ਰੱਬੋਂ ਵਾਲੇ ਦਾ ਜੌਖੀਆਂ ਚ ਨਾ ਮਿੱਤਰੋ ਕੇ ਗੋਪੀ ਨਵੀਂ ਪਿੰਡ ਦਾ ਇਹੋ ਜਿਹੇ ਪਲੇਅਰਾਂ ਨੂੰ ਕਰਦਾ ਦਿਲ ਤੋਂ ਸਲਾਮ ਮਿੱਤਰੋ ਕੇ ਗੋਪੀ ਨਵੀਂ ਪਿੰਡ ਦਾ ਇਹੋ ਜਿਹੇ ਪਲੇਅਰਾਂ ਨੂੰ ਕਰਦਾ ਦਿਲ ਤੋਂ ਸਲਾਮ ਮਿੱਤਰੋ ਉਧਰ ਪਿਛਲੇ ਸੀਜ਼ਨ ਕਹਿੰਦੇ 17 ਮੋਟਰਸਾਈਕਲ ਜਿੱਤੇ ਆ ਮੁੰਡਾ ਇੱਕ ਵਾਰੀ ਜਿਹੜੇ ਜਿਹੜੇ ਬੱਬੂ ਦੀ ਖੇਡ ਨੂੰ ਪਿਆਰ ਕਰਦੇ ਤਾੜੀ ਮਾਰਦੇ ਜ਼ੋਰ ਦੇ ਕੇ ਇਹ ਆ ਲਸਾੜੇ ਦਾ ਬੱਬੂ ਮੇਰੇ ਵੀਰੋ ਲਸਾੜੇ ਦਾ ਬੱਬੂ ਹਾਂ ਵੀ ਸਤਨਾਮ ਕਰ ਗੱਲ ਫਿਰ ਲਓ ਦੁਨੀਆਂ ਦੇ ਸਟਾਰਾਂ ਦੇ ਵਿੱਚ ਨਾਮ ਇਸ ਗੱਭਰੂ ਦਾ ਲਸਾੜੇ ਦੀ ਧਰਤੀ ਦਾ ਬੱਬੂ ਉਧਰੋਂ ਕਾਮਲ ਵਰਗੇ ਜਾਗਰ ਵਰਗੇ ਜਿੰਮੀ ਵਰਗੇ ਚਾਰ ਜਾਫੀ ਨੇ ਮੁਕਾਬਲਾ ਕਹਿੰਦੇ ਵੀ ਅਸਲ ਵਿੱਚ ਕਾਮਲ ਦੇ ਨਾਲ ਹੋ ਚੁੱਕੀ ਹੈ ਕਿ ਹੱਥ ਤੇਰੇ ਜਾਏ ਸਾਡੇ ਪਿੱਛੇ ਬਹੁਤ ਫਿਰਦੇ ਮੈਂ ਤਾਂਬੜਾ ਤੇ ਦੁਨੀਆਂ ਨਚਾਈ ਹੋਈ ਹੈ ਮੈਂ ਤਾਂਬੜਾ ਤੇ ਦੁਨੀਆਂ ਨਚਾਈ ਹੋਈ ਹੈ ਬਾਣੀ ਸਤਨਾਮ ਨੂੰ ਨੈਕਸਟ ਮੈਚ ਜਿਹੜਾ ਅਨਾਉਂਸ ਕਰਦੇ ਵੀਰ ਕਿਹੜੀਆਂ ਟੀਮਾਂ ਦਾ ਖੇਡਿਆ ਜਾਣਾ ਟਿਵਾਣਾ ਤੇ ਮਨਾਰੇ ਦੀਆਂ ਟੀਮਾਂ ਖੇਡ ਮੈਦਾਨ ਦੇ ਵਿੱਚ ਪੁੱਜਣਗੀਆਂ ਇਸ ਮੈਚ ਤੋਂ ਬਾਅਦ ਟਿਵਾਣੇ ਦਾ ਮੈਚ ਮਨਾਰੇ ਦਾ ਹੋਵੇਗਾ ਦੋਵੇਂ ਟੀਮਾਂ ਨੂੰ ਸੱਦਾ ਦੇਵਾਂਗੇ ਇਧਰੋਂ ਮੁਕਾਬਲਾ ਕਹਿੰਦੇ ਵੀ ਇਸ ਸਮੇਂ ਅਨੇਕਾਂ ਹੀ ਖੇਡ ਮੇਲਿਆਂ ਦਾ ਬੈਸਟ ਬਣਨ ਵਾਲਾ ਖਿਡਾਰੀ ਕੋਸ਼ਿਸ਼ ਕਰਦਾ ਹੈ ਔਰ ਸਫਲਤਾ ਧਾਵੀ ਦੇ ਕਦਮ ਚੁੰਮਦੀ ਹੈ ਲੈ ਵੀ ਕਨਾਰ ਵਾਲਾ ਇਸ ਨੌਜਵਾਨ ਨੇ ਕਹਿੰਦੇ ਵੀ ਮੋਡੀਫਾਈ ਸਕੂਟਰ ਜਿਹੜੇ ਮੇਰੇ ਵੀਰੋ ਜਿੱਤ ਚੁੱਕੇ ਆ ਇਸ ਸੀਜ਼ਨ ਦੇ ਵਿੱਚ ਲਓ ਦੁਨੀਆਂ ਦੇ ਮਹਾਨ ਖਿਡਾਰੀ ਆਣ ਕਹਿੰਦੇ ਵੀ ਚੜ੍ਹਦੀ ਗ੍ਰੇਸ ਦਾ ਪੱਤਲਾਂ ਦੀ ਧਰਤੀ ਦਾ ਕਾਕਾ ਕਬੱਡੀ ਪਾ ਰਿਹਾ ਕਰ ਗੱਲ ਇਸ ਨੌਜਵਾਨ ਵਾਲੇ ਲਓ ਉਧਰ ਪੱਤਲਾਂ ਦੀ ਧਰਤੀ ਤੇ ਕਾਕੇ ਦੀ ਪਈ ਹੋਈ ਕਬੱਡੀ ਮੇਰੇ ਵੀਰੋ ਇੱਕ ਕਾਕਾ ਕਹਿੰਦੇ ਕਾਰੀ ਸਾਰੀ ਪਿੰਡ ਦਾ ਦੁਨੀਆਂ ਦੇ ਸਟਾਰ ਇੱਕ ਕਾਕਾ ਕਹਿੰਦੇ ਘਣੀਵਾਲ ਦਾ ਦੁਨੀਆਂ ਦੇ ਜਿਹੜੇ ਪ੍ਰਸਿੱਧ ਸਟਾਰ ਹੈ ਕਿ ਰਾਤੋ ਰਾਤ ਕੋਈ ਸਟਾਰ ਨਹੀਂ ਬਣਦਾ ਜਿਵੇਂ ਟਿੰਬਰ ਵਾਲੀਆਂ ਸ਼ੀਰਾ ਕਹਿੰਦਾ ਕਿ ਮਿਹਨਤਾਂ ਰੱਜ ਕੇ ਕਰਨੀਆਂ ਪੈਂਦੀਆਂ ਨੇ ਪੈਂਦਾ ਕੋਚਾਂ ਪਿੱਛੇ ਯਾਰੋ ਚੱਤੋਂ ਪੈਰ ਭੱਜਣਾ ਕਿ ਟਿੰਬਰ ਬਾਲ ਦਾ ਸ਼ੀਰਾ ਕਹੇ ਕਿ ਗੱਲਾਂ ਕਰਨੀਆਂ ਸੌਖੀਆਂ ਨੇ ਸੌਖਾ ਨਹੀਂ ਹੋ ਕਿ ਫੋਰ ਟਰੈਕਟਰ ਯਤਨਾ ਕਿ ਸੌਖਾ ਨਹੀਂ ਹੋ ਯਾਰੋ ਕਿ ਫੋਰ ਟਰੈਕਟਰ ਯਤਨਾ ਇੰਨੀ ਟਰੈਕਟਰ ਜਿੱਤੇ ਜਾਂਦੇ ਇਹ ਤੇਜ਼ ਬਾਲ ਮੇਰੇ ਵੀਰੋ ਮੰਡੀਆਂ ਦਾ ਨਾ ਇਸ ਸਮੇਂ ਕੋਸ਼ਿਸ਼ ਕਰਦਾ ਹੋਇਆ ਹਾਂ ਵੀ ਸਤਨਾਮ ਸਿਆ ਕਰੀ ਗੱਲ ਲਸਾੜੇ ਦੇ ਬੱਬੂ ਦਾ ਵੀਰ ਕਬੱਡੀ ਪਾਉਂਦਾ ਇਸ ਸਮੇਂ ਖੇਡ ਮੈਦਾਨ ਚ ਆਨ ਕੈਂਪ ਦੀ ਗਿਆਨੀ ਪਿੰਡੇ ਚਮਕ ਦੇ ਮੁੰਡਿਆਂ ਦੇ ਪਿੰਡਾਂ ਚਮਕਦਾ ਜਿਵੇਂ ਜਿਵੇਂ ਸੋਨਾ ਸੁਨਿਆਰ ਦਾ ਸਰੀਰ ਘੜੇ ਨੇ ਤਾਂ ਜਿੱਦਾਂ ਘੜਿਆ ਭਾਂਡਾ ਘੁਮਿਆਰ ਦਾ ਏ ਮੁੰਡੇ ਨਿਤ ਨਿਤ ਮਿਹਨਤਾਂ ਨੇ ਲਾਮਦੇ ਖੇਡ ਕੇ ਕਬੱਡੀ ਮਿੱਤਰੋ ਮੁੰਡੇ ਦੁਨੀਆਂ ਦੇ ਨਾਂ ਚਮਕਾਉਂਦੇ ਖੇਡ ਕੇ ਕਬੱਡੀ ਮਿੱਤਰੋ ਨਾਲਾ ਉਸ ਸਮੇਂ ਜਿੰਮੀ ਦੇ ਨਾਲ ਮੁਕਾਬਲਾ ਹੋਇਆ ਹੈ ਤਾੜੀਆਂ ਮਾਰ ਦੋ ਦਰਸ਼ਕ ਤਾੜੀ ਮਾਰ ਦੋ ਵੀ ਦਰਸ਼ਕ ਵੀਰੋ ਨਹੀਂ ਨਾਲ ਹੀ ਜਿਹੜੇ ਐਕਸਟਰਾ ਪਲੀਜ਼ ਥੱਲੇ ਬਹਿ ਜਾਣ ਮੈਂ ਬੇਨਤੀ ਕਰਦਾ ਜਿਹੜੇ ਐਕਸਟਰਾ ਪਲੇਅਰ ਹੈ ਦਰਸ਼ਕਾਂ ਨੂੰ ਵੀ ਬੇਨਤੀ ਕਿ ਜਿੱਥੇ ਜਿੱਥੇ ਬੈਠਣ ਦੀ ਥਾਂ ਮਿਲਦੀ ਹੈ ਬਹਿ ਕੇ ਨਜ਼ਾਰੇ ਮਾਣੀ ਚੱਲੋ ਅੱਜ ਜੰਗ ਜਿਹੜੀ ਲਓ ਤਨਾਸਮੈਂਟ ਦੇ ਖੇਡ ਮੇਲੇ ਦੀ ਉਧਰ ਗੁਰਦੀਪ ਸਿੰਘ ਯੂਐਸਏ ਪ੍ਰਾਗਪੁਰ ਵਾਲੇ ਵੀਰ ਸਾਡੇ ਯੂਐਸਏ ਦੇ ਵਿੱਚ ਬੈਠੇ ਨਜ਼ਾਰੇ ਮਾਣਦੇ ਇਸ ਕਬੱਡੀ ਕੱਪ ਦੇ ਬਈ ਕਿੱਕ ਕਬੱਡੀ ਲੱਖਾਂ ਦੇ ਖਸਾਰ ਦੀ ਪਾਈ ਜਾ ਰਹੀ ਹੈ ਹੁਣ ਤਾਂ ਟਰੈਕਟਰਾਂ ਦੇ ਫੈਸਲੇ ਹੋਣੇ ਸ਼ੁਰੂ ਹੋ ਗਏ ਇੱਧਰ
ਪੁੱਤਰ ਲਸਾਰੇ ਦਾ ਬੱਬੂ ਮੇਰੇ ਵੀਰੋ ਕਿ ਲਸਾਰੇ ਵਾਲੇ ਬੱਬੂ ਦਾ ਵਧੀਆ ਕਰੇਜ ਹੈ ਔਰ ਛੰਨਾ ਵਾਲਾ ਪਾਲੀ ਕਹਿੰਦੇ ਤੂਫਾਨ ਤੋਂ ਵੀ ਤੇਜ ਹੈ ਕਿ ਛਪਨਾ ਵਾਲਾ ਪਾਲੀ ਕਹਿੰਦੇ ਤੂਫਾਨ ਤੋਂ ਵੀ ਤੇਜ ਹੈ ਹਾਂ ਵੀ ਸਤਨਾਮ ਸਿੰਘ ਕਹੀ ਗੱਲ ਹੋ ਗਈ ਮੇਰੇ ਵੀਰੋ ਲਓ ਚੜ੍ਹਦੀ ਉਮਰ ਦੇ ਮੁੰਡੇ ਨੇ ਕਹਿੰਦੇ ਵੀ ਕੋਸ਼ਿਸ਼ ਕੀਤੀ ਪਰ ਤਜਰਬਾ ਕਹਿੰਦੇ ਵੀ ਲਸਾਰੇ ਵਾਲੇ ਨੂੰ ਜ਼ਿਆਦਾ ਆ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਦੇ ਵਿੱਚ ਹੈ ਚਲੋ ਸ਼ਕੀਨਾ ਮੁੱਲਾਪੁਰ ਗਰੀਬ ਦਾਸ ਦੀ ਤਰਫੋਂ ਕਹਿੰਦੇ ਵੀ ਅਸਦੇ ਗੁਰਵਰਧਨ ਸਿੰਘ ਨਾਮ ਇਸ ਗੱਭਰੂ ਦਾ ਆਓ ਚਾਰ ਜਾਫੀਆਂ ਦੇ ਵਿੱਚੋਂ ਵੇਖਾਂਗੇ ਵੀ ਹੁਣ ਕਿਹੜਾ ਨੌਜਵਾਨ ਕਰੇਗਾ ਬਾਹਰ ਇਹ ਸਮਾਂ ਦੱਸੂਗਾ ਅੱਜ ਵੀ ਕਿਹੜਾ ਨੌਜਵਾਨ ਫੋਰ ਟਰੈਕਟਰ ਆਪਣੇ ਹਿੱਸੇ ਦੇ ਵਿੱਚ ਕਰਵਾ ਦੇਗਾ ਗੋਪੀ ਲਓ ਮੁਕਾਬਲਾ ਕਹਿੰਦੇ ਵੀ ਅਸਦੇ ਲਹੂ ਦੇ ਨਾਲ ਆ ਲਓ ਚੜ੍ਹਦੀ ਉਮਰ ਦਾ ਨੌਜਵਾਨ ਅਸਦੇ ਗੁਰਵਰਧਨ ਨੂੰ ਘੇਰਦਾ ਹੋਇਆ ਨਹੀਂ ਰੀਸਾ ਮਾਮਾ ਦੇ ਬਲੀ ਪੁੱਤਾਂ ਦੀ ਆ ਨਹੀਂ ਰੀਸਾ ਮਾਮਾ ਦੇ ਬਲੀ ਪੁੱਤਾਂ ਦੀ ਉਧਰ ਵੀਰ ਮੇਨ ਗੇਟ ਤੇ HR 0E 99 03 ਗੱਡੀ ਖੜੀ ਹੈ ਜਿਹੜੀ ਵੀਰ ਦੀ ਉਹ ਸਾਈਡ ਤੇ ਕਰ ਲਓ ਜਿਹੜੀ ਵੀ ਵੀਰ ਦੀ ਗੱਡੀ ਹੈ ਇੱਧਰ ਕਾਕਾ ਕਬੱਡੀ ਪਾਉਂਦਾ ਕਿ ਤੂੰ IPL ਵੇਖਣ ਦੀ ਸ਼ਕੀਨ ਕੁੜੇ ਅਸੀਂ ਕੌਡੀ ਕੱਪ ਨੇ ਵੇਖੀ ਦੇ ਤੂੰ ਆਨਲਾਈਨ ਰਹਿੰਦੀ ਸਦਾ ਫੇਸਬੁੱਕ ਤੇ ਅਸੀਂ ਜਿਮ ਵਿੱਚ ਪਿੰਡੇ ਸੇਕੀ ਦੇ ਤੂੰ ਲੌਂਗ ਸਿਕਸਰ ਨੂੰ ਲਾਈਕ ਕਰਦੀ ਯਾਰ ਫੈਨ ਜੱਫੇ ਨਰਾਲੇ ਦਾ ਤੂੰ ਫੈਨ ਆਸਟ੍ਰੇਲੀਆ ਦੇ ਬਰਸਨ ਦੀ ਯਾਰ ਫੈਨ ਜਲਾਲਪੁਰੀਏ ਪਾਲੇ ਦਾ ਕਈ ਯਾਰ ਫੈਨ ਜਲਾਲਪੁਰੀਏ ਪਾਲੇ ਦਾ ਲੈ ਵੀ ਸਤਨਾਮ ਸਿੰਘ ਪੱਤਣਾ ਪੜਦਾ ਕਾਕਾ ਕੌਡੀ ਪਾਉਂਦਾ ਗੱਭਰੂਆ ਕਰੀ ਗੱਲ ਇਸ ਮੁੰਡੇ ਦੀ ਕਬੱਡੀ ਰੋਕਿਆ ਕਹਿੰਦੇ ਨਹੀਂ ਰੁਕਣਿਆ ਲਾਰਾ ਰਾਵੀ ਤੇ ਝਨਾਬ ਦੀ ਹੈ ਮੁੱਠਿਆਂ ਵਿੱਚ ਨਹੀਂ ਬੰਦ ਹੋਣੀਆਂ ਜਵਾਨੀਆਂ ਪੰਜਾਬ ਦੀ ਹੈ ਕਹਿੰਦੇ ਉਧਰੋਂ ਅਮਰੀਕਾ ਤੇ ਕੈਨੇਡਾ ਦੇ ਵਿੱਚ ਧੁੰਮਾ ਬਣ ਵਾਲੇ ਖਿਡਾਰੀ ਹੁਸ਼ਿਆਰਪੁਰ ਦੀ ਇਸ਼ਾਰਾ ਬਾਪੁਰ ਦੀ ਧਰਤੀ ਦਾ ਉਧਰੋਂ ਬਲਵੀਰ ਮਨਾਣੇ ਦਾ ਇਸ ਸੀਜ਼ਨ ਦੇ ਵਿੱਚ ਕੈਨੇਡਾ ਦੇ ਵਿੱਚ ਧੁੰਮਾ ਬਣ ਵਾਲੇ ਖਿਡਾਰੀ ਪੁੱਜੇ ਨੇ ਨਿੱਘਾ ਸਵਾਗਤ ਲਾ ਮਨਜਿੰਦਰ ਸਿੰਘ ਦੀ ਟੱਕਰ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਪਈ ਹੋਈ ਹੈ ਆਓ ਵੇਖੋ ਮਾਮਾ ਦੇ ਬਲੀ ਪੁੱਤ ਭਿੜ ਰਹੇ ਨੇ ਨਹੀਂ ਰੀਸਾ ਮਾਮਾ ਦੇ ਬਲੀ ਪੁੱਤਾਂ ਦੀ ਹੈ ਲਾਏ ਲੱਖਾਂ ਦਾ ਪੁਆਇੰਟ ਕਹਿੰਦੇ ਵੀ ਇਸ ਨੇ ਕੀਤੀ ਦੇ ਹਿੱਸੇ ਦੇ ਵਿੱਚ ਉਧਰੋਂ ਦੁਨੀਆਂ ਦਾ ਮਹਾਨ ਸਟਾਰ ਕਹਿੰਦੇ ਵੀ ਮਨਿੰਦਰ ਕਿਸ਼ਨਪੁਰੀ ਹੈ ਸਪਿੰਦਰ ਵਰਗੇ ਬੁੱਗੇ ਵਰਗੇ ਪੁੱਜੇ ਨੇ ਗੁਰਦੀਪ ਸਿੰਘ ਪਰਾਗ ਪਰਜੂਐਸੇ ਨੂੰ ਮਾਣ ਹੈ ਕਹਿੰਦੇ ਵੀ ਕੇਵਲ ਸਿੰਘ ਜੀ ਘੋਲੂ ਮੰਦਰੇ ਨੂੰ ਕਹਿੰਦੇ ਹਮੇਸ਼ਾ ਹੀ ਸਾਡੇ ਖੇਡ ਮੇਲਾ ਤੇ ਇੱਜ਼ਤ ਮਾਣ ਤੇ ਸਨਮਾਨ ਬਖਸ਼ਦੇ ਨੇ ਅੱਜ ਵੇਖਾਂਗੇ ਵੀ ਸਰਦਾਰੀ ਕਾਇਮ ਰਹਿਣੀਆਂ ਜਾਂ ਨਾ ਰਹਿਣੀਆਂ ਸਮੇਂ ਦੀਆਂ ਬਾਤਾਂ ਨੇ ਵਾਲੀ ਸਤਨਾਮ ਸਿੰਘ ਜੀ ਮਨਾਣੇ ਦੀ ਟੀਮ ਲਈ ਖੇਡਣ ਵਾਲਾ ਉਧਰ ਮੰਡੀ ਵਾਲਾ ਗੁਰਮੀਤ ਪੁੱਜਿਆ ਲੈ ਵੀ ਗੁਰਮੀਤ ਵੀਰੇ ਇੱਕ ਵਾਰੀ ਫਤਿਹ ਸਾਂਝੀ ਕਰ ਲਾ ਥੀ ਜੋੜੇ ਉਹ ਦੁਨੀਆ ਦਾ ਮੇਰੇ ਵੀਰੋ ਸਟਾਰ IGPC ਦੀ ਟੀਮ ਲਈ ਖੇਡਦਾ ਤਿੰਨ ਵੀਰ ਖੇਡਦੇ ਆ ਤੇਜਪਾਲ ਗੋਪੀ ਜਾਂ ਕਹਿੰਦੇ ਗੁਰਮੀਤ ਮੰਡੀਆਂ ਦਾ ਜੱਸੇ ਮੰਡੀ ਵਾਲੇ ਦੇ ਤਿੰਨ ਪੁੱਤ ਕਬੱਡੀ ਚ ਸਟਾਰ ਹੋ ਗਏ ਨਾਲ ਹੀ ਦਲਵੀਰ ਨਾਲ ਹੀ ਬੁੱਗਾ ਨਾਲ ਹੀ ਸੁਪਿੰਦਰ ਵਰਗੇ ਜਿਹੜੇ ਸਟਾਰ ਪੁੱਜੇ ਹੋਏ ਆ ਜਿਨ੍ਹਾਂ ਨੇ ਦੁਨੀਆ ਦੇ ਵਿੱਚ ਲਾ ਬੱਲੇ ਬੱਲੇ ਕਰਵਾਈ ਹੋਈ ਲਾ ਦੁਨੀਆ ਦੇ ਵਿੱਚ ਬੱਲੇ ਬੱਲੇ ਕਰਵਾਈ ਹੋਈ ਹੈ ਕਿ ਕੋਈ ਜਿੱਤੇ ਬੁਲਟੀਨਾ ਕੋਈ ਜਿੱਤਦਾ ਹੈ ਬੁਲਟ ਲਾ ਅੱਜ ਕਬੱਡੀ ਦੁਨੀਆ ਦੇ ਵਿੱਚ ਕਰੋੜਾਂ ਦੀ ਬਣ ਗਈ ਮੇਰੇ ਵੀਰੋ ਅੱਜ ਲੱਖਾਂ ਅਰਬਾਂ ਡਾਲਰਾਂ ਦੇ ਵਿੱਚ ਜਾ ਪੁੱਜੀ ਲੈ ਵੀ ਸਤਨਾਮ ਕਰੀ ਗੱਲ ਇੱਧਰ ਕਾਕਾ ਪੱਤੜਾਂ ਦਾ ਕਬੱਡੀ ਪਾਉਂਦਾ ਵਾਹ ਜੀ ਵਾਹ ਐਨ ਕਹਿੰਦੇ ਬਾਈ ਦਰਸ਼ੀ ਪੱਤੜਾਂ ਦਾ ਪੇਂਡੂ ਨਰਿੰਦਰ ਸਿੰਘ ਜੀ ਪੱਤੜਾਂ ਦਾ ਪੇਂਡੂ ਮੇਰੇ ਵੀਰੋ ਕਾਕਾ ਪੱਤੜਾਂ ਵਾਲਾ ਇਸ ਸਮੇਂ ਸਫਲਤਾ ਦੇ ਝੰਡੇ ਗੱਡਦਾ ਹੋਇਆ ਲਓ ਕੀਤੀ ਨਾ ਇਸ ਗੱਭਰੂ ਦਾ ਕਿ ਮੁੰਡੇ ਤੇ ਗਲਤ ਤਬੀਤੀ ਯਾਰੋ ਪਾਈ ਹੋਈ ਹੈ ਨਾਲੇ ਮਿਹਨਤ ਵੀ ਚੰਗੀ ਯਾਰੋ ਲਾਈ ਹੋਈ ਹੈ ਪਤਾ ਲੱਗੂਗਾ ਮੈਦਾਨ ਵਿੱਚ ਜਿੱਤ ਹਾਰਦਾ ਉਹਦਾ ਜਿੱਤ ਨੂੰ ਹਾਂਡੀ ਮਾਈ ਹੋਈ ਹੈ ਚਾਰੇ ਸਿਰੇ ਦੇ ਹਥਿਆਰ ਨੇ ਮੇਰੇ ਵੀਰੋ ਜਿਹੜੇ ਹਮੇਸ਼ਾ ਹੀ ਵਰਤੋਂ ਦੇ ਵਿੱਚ ਰਹਿੰਦੇ ਨੇ ਕੌਣ ਕਰੂਗਾ ਬਾਹਰ ਲਓ ਆ ਇਸ ਸਮੇਂ ਕਹਿੰਦੇ ਵੀ ਇਹ ਪੁਆਇੰਟ ਜਿਹੜਾ ਕੀਤੀ ਦੇ ਹਿੱਸੇ ਦੇ ਵਿੱਚ ਹੈ ਆ ਦੁਨੀਆ ਦਾ ਮਹਾਨ ਕਬੱਡੀ ਦੇ ਸਟਾਰਾਂ ਦੇ ਵਿੱਚ ਨਾਮ ਆ ਬੱਬੂ ਲਸਾੜੇ ਦਾ ਕਰ ਵੀ ਗੱਲ ਕਨਾਰ ਵਾਲਿਆ ਲਓ ਲਸਾੜੇ ਦਾ ਬੱਬੂ ਉਧਰ ਮਲੌਦ ਦਾ ਸ਼ਿੰਦਾ ਕਹਿੰਦਾ ਕਿ ਜਿਉਣਾ ਉਹਨਾਂ ਦਾ ਨਜ਼ਕ ਸਮਾਨ ਯਾਰੋ